जी, क्लास 10th स्टूडेंट्स, थ्योरम 6.2। तो पहले तो हम 6.1 थ्योरम समझाइए। आई होप दैट यू अंडरस्टैंड थ्योरम 6.1। नो थ्योरम 6.2 कन्वर्स ऑफ बीपीटी। बीपीटी थ्योरम दा उल्ट है। बीपीटी बेसिकली मोस्टली थ्योरम थ्योरम दे विच ही आ जांदा, उल्ट कर दिया पंजाबी दे विच। तो मैं स्टेटमेंट लिखी है, इफ ए लाइन डिवाइड्स एनी टू साइड्स ऑफ ए ट्रायंगल इन द सेम रेशो, मतलब कि त्रिकोण दे विच जे एक लाइन दो भुजावां नूं सेम रेशो च डिवाइड करती है, दैन द लाइन इज पैरेलल टू द थर्ड साइड। तो जिहड़ी ओह लाइन हुंदी है थर्ड साइड दे पैरेलल होंगी है। ठीक है, पहला पैरेलल गिवन सी, हुण पैरेलल प्रूव करना। हुण देखो ये हुण उहदे च ते इहदे च स्टेटमेंट च फर्क की है। उहदे च पहले क्या सी, ए लाइन पैरेलल टू वन साइड, ठीक है, ते एंड च लिखा होया सी डिवाइडर इन सेम रेशो। तो उदों सीगी बीपीटी। हुण इहदे च लिखा होया लाइन डिवाइड्स एनी टू साइड्स ए ट्राइंगल इन सेम रेशो। सेम रेशो करना आ गया, दैन द लाइन इज पैरेलल टू थर्ड साइड। तो पैरेलल टू थर्ड साइड एंड वाली लाइन च आ गई, तो मतलब ये कन्वर्स है बीपीटी का। ठीक है, तो पंजाबी मीडियम बुक तो देख के स्टेटमेंट लिख लेना, नहीं लिखनी तो मैं बोल के दस रही हूँ, लिख लियो। जे एक भुजा बाकी दो भुजावां नूं समान अनुपात विच वंडदी है तां उह रेखा तीजी भुजा दे समानांतर होंदी है। फिर सुन लो, जे एक रेखा बाकी दो भुजावां नूं समान अनुपात विच वंडदी है तां उह रेखा तीजी भुजा दे समानांतर होंदी है। तो ठीक है, इदां हैगी आ स्टेटमेंट। तो हुण आपां पहले ही डायग्राम ड्रॉ करांगे। हुण आपां करदे हां थ्योरम 6.2। तां इहदी आपां डायग्राम ड्रॉ करदे हां। सब तों पहलां ट्राइंगल ड्रॉ करेंगे, एनी ट्राइंगल ड्रॉ करनी है। ए बी सी, इहदे विच एक लाइन है डी ई। डी ई लाइन डिवाइड्स ए बी एंड ए सी इन टू सेम रेशो, दैन टू डी ई पैरेलल बी सी। तो मैं इतने गिवन लिखती हूँ, गिवन पंजाबी मीडियम भी लिख लेंगे, नाली दसूंगी भी। इन ट्राइंगल ए बी सी लाइन डी ई इंटरसेक्ट ए बी एंड ए सी एट पॉइंट बी एंड ई सच दैट ए डी अपॉन बी डी ए डी अपॉन बी डी इक्वल ए ई अपॉन ई सी। ये गिवन, ठीक है। तो पंजाबी मीडियम भी लिख लो, त्रिकोण ए बी सी विच रेखा डी ई भुजावां ए बी अते ए सी नूं बिंदु डी अते ई ते कटदी है, ई ते इस तरह कटदी है कि ए डी अपॉन बी डी इक्वल ए ई अपॉन ई सी। ये तो हो गया गिवन।
हम आप लिखेंगे टू प्रूव, पंजाबी मीडियम की टू प्रूव ही लिखेंगे, टू प्रूव ही करना डी ई पैरेलल बी सी, इतना सेम ही लिखना पंजाबी तो इंग्लिश मीडियम। हम आप करनी है कंस्ट्रक्शन, कंस्ट्रक्शन दे विच की होगा लेट डी ई नॉट पैरेलल बी सी एंड ड्रॉ another line df parallel bc। ਹੁਣ ਆਪਾਂ ਇੱਥੋਂ ਇੱਥੇ f ਲਿਖ ਲੈਂਦੇ ਹਾਂ। ਦੇਖੋ ਇਹ ਲਾਈਨ ਚਾਹੇ ਤੁਸੀਂ ਇੱਧਰ ਡਰਾ ਕਰ ਲਓ ਚਾਹੇ ਇੱਧਰ ਕਰ ਲਓ, ਠੀਕ ਹੈ, ਪ੍ਰੂਵ ਸੇਮ ਹੀ ਹੋਊਗਾ, ਬਸ ਤੁਸੀਂ ਸਮਝ ਕੇ ਕਰਨੀ ਹੈ। ਹੁਣ ਆਪਾਂ ਲਿਖਣਾ ਪ੍ਰੂਫ, ਹੁਣ ਪ੍ਰੂਫ ਤੋਂ ਪਹਿਲਾਂ ਤੁਸੀਂ ਇਹਨੂੰ ਸਮਝਣਾ, ਠੀਕ ਹੈ, ਬਾਅਦ 'ਚ ਮੈਂ ਇਹਨੂੰ ਰਿਟਰਨ ਕਰਵਾਉਂਗੀ ਤਾਂ ਪਹਿਲਾਂ ਇਹਨੂੰ ਸਮਝਣਾ, ਧਿਆਨ ਨਾਲ ਸਮਝਣਾ, ਤੁਸੀਂ ਵੀ ਰਾਈਟ ਬਾਅਦ 'ਚ ਕਰਨਾ ਪਹਿਲਾਂ ਇਹਨੂੰ ਸਮਝਣਾ। ਗਿਵਨ ਟੂ ਪ੍ਰੂਫ ਪਤਾ ਲੱਗ ਗਿਆ, ਕੰਸਟਰਕਸ਼ਨ ਪਤਾ ਲੱਗ ਗਈ, ਠੀਕ ਹੈ, ਅਤੇ ਹੁਣ ਆਪਾਂ ਪ੍ਰੂਫ ਦੇ ਵਿੱਚ ਕੀ ਕਰਨਾ, ਸਭ ਤੋਂ ਪਹਿਲਾਂ ਲਿਖਣਾ ਇਨ ਟ੍ਰਾਇੰਗਲ ਏ ਬੀ ਸੀ, ਇਹ ਗਿਵਨ ਆ ਏ ਡੀ ਪੋਨ ਬੀ ਡੀ ਇਕੁਅਲ ਏ ਏ ਪੋਨ ਈ ਸੀ, ਪ੍ਰੂਫ ਦੇ ਵਿੱਚ ਗਿਵਨ ਇਹਨੂੰ ਲਿਖ ਲੈਣਾ ਪਾ। ਉਸ ਤੋਂ ਬਾਅਦ ਇਨ ਟ੍ਰਾਇੰਗਲ ਏ ਬੀ ਸੀ ਡੀ ਐਫ ਪੈਰਲ ਬੀ ਸੀ ਬਾਈ ਕੰਸਟਰਕਸ਼ਨ, ਹੁਣ ਜਦੋਂ ਇਹ ਆਪਾਂ ਪੈਰਲ ਡਰੋ ਕਰਾਂਗੇ ਤਾਂ ਆਪਣਾ ਆਜੂਗਾ ਏ ਡੀ ਅਪੋਨ ਡੀ ਬੀ ਏ ਐਫ ਅਪੋਨ ਐਫ ਸੀ ਬਾਈ ਬੀ ਪੀ ਟੀ। ਆਪਾਂ ਬੀ ਪੀ ਟੀ ਥਿਊਰਮ ਦੇ ਵਿੱਚ ਪੈਰਲ ਕਰ ਲਿਆ ਸੀ ਪ੍ਰੂਵ, ਇਫ ਡੀ ਇਨ ਟ੍ਰਾਇੰਗਲ ਪੈਰਲ ਏ ਲਾਈਨ ਪੈਰਲ ਟੂ ਵਨ ਸਾਈਡ ਡਿਵਾਈਡਡ ਦਾ ਅਦਰ ਟੂ ਸਾਈਡਸ ਇਨ ਟੂ ਸੇਮ ਰੇਸ਼ੋ। ਤਾਂ ਹੁਣ ਇਹਦੇ ਵਿੱਚ ਆਪਾਂ ਇਹ ਪੈਰਲ ਡਰੋ ਕੀਤੀ ਹੈ ਕੰਸਟਰਕਸ਼ਨ, ਤਾਂ ਇਹਦੇ ਵਿੱਚ ਆਊਗਾ ਏ ਡੀ ਅਪੋਨ ਬੀ ਡੀ ਏ ਐਫ ਅਪੋਨ ਐਫ ਸੀ, ਇਹਨੂੰ ਲਿਖਣਾ ਟੂ ਫਰੋਮ ਵਨ ਐਂਡ ਟੂ, ਏ ਡੀ ਦੋਨਾਂ 'ਚ ਹੋਊਗਾ। ਦੇਖੋ ਇਹਦੇ 'ਚ ਵੀ ਹੈਗਾ, ਜਦੋਂ ਮੈਂ ਵਾਲੀ ਪੈਰਲ ਲਾਈਨ ਲਿਖਾਈ ਉਹ 'ਚ ਵੀ ਹੋਇਆ, ਤਾਂ ਏ ਡੀ ਨਾਲ ਏ ਡੀ ਹੋ ਜੂ ਕੈਂਸਲ, ਤੁਹਾਡਾ ਜਿਹੜਾ ਰਿਟਗੋਰ ਹੋ ਜੂਗਾ ਏ ਈ ਅਪੋਨ ਈ ਸੀ, ਅਤੇ ਇੱਧਰ ਰਹਿ ਜੂਗਾ ਏ ਐਫ ਅਪੋਨ ਐਫ ਸੀ। ਉਸ ਤੋਂ ਬਾਅਦ ਤੁਸੀਂ ਕੀ ਕਰਨਾ, ਬੋਥ ਸਾਈਡ ਐਡਿੰਗ ਕਰਨਾ ਵਨ, ਐਡਿੰਗ ਐਲਸੀਅਮ ਲੈ ਕੇ ਹੋਊਗਾ। ਜਦੋਂ ਤੁਸੀਂ ਐਲਸੀਅਮ ਲੈ ਕੇ ਐਡਿੰਗ ਕਰੋਗੇ ਨਾ ਤਾਂ ਏ ਸੀ ਲਾਈਨ ਬਣ ਜੂਗੀ ਇੱਕ, ਠੀਕ ਹੈ, ਤਾਂ ਏ ਸੀ ਨਾਲ ਏ ਸੀ ਹੋ ਜੂ ਕੈਂਸਲ, ਤਾਂ ਜਿਹੜੀ ਬਾਕੀ ਤੁਹਾਡੀ ਲਾਈਨ ਹੈ ਜੋ ਰਹਿ ਜੂਗੀ ਈ ਸੀ ਅਤੇ ਐਫ ਸੀ। ਹੁਣ ਜੇ ਆਪਾਂ ਇਹਦੇ 'ਚ ਦੇਖੀਏ ਈ ਸੀ ਅਤੇ ਐਫ ਸੀ, ਕੀ ਇਹ ਸੇਮ ਡਿਸਟੈਂਸ ਨੇ, ਇਹ ਈ ਸੀ ਦਾ ਡਿਸਟੈਂਸ ਆ, ਇੱਥੋਂ ਦੇ ਇੱਥੋਂ ਤੱਕ ਐਫ ਸੀ ਦਾ, ਨੋਟ ਸੇਮ, ਸੋ ਇਟ ਇਜ਼ ਨੋਟ ਪੋਸੀਬਲ। ਜੇ ਪੋਸੀਬਲ ਨਹੀਂ ਹੈ ਤਾਂ ਡੀ ਐਫ ਨੋਟ ਪੈਰਲ ਬੀ ਸੀ, ਅਗਰ ਇੰਜਪਸ਼ਨ ਇਜ਼ ਰੋਂਗ ਹੋਗੇ ਦੈਨ ਡੀ ਈ ਪੈਰਲ ਬੀ ਸੀ, ਬਸ ਇੰਨੀ ਕੁ ਥਿਊਰਮ ਹੈ, ਬਹੁਤ ਈਜ਼ੀ ਆ, ਠੀਕ ਹੈ। ਤਾਂ ਹੁਣ ਮੈਂ ਇਹਦਾ ਪ੍ਰੂਫ ਲਗਾ ਲੈਂਦੀ ਹਾਂ, ਇਨ ਟ੍ਰਾਇੰਗਲ ਏ ਬੀ ਸੀ ਏ ਡੀ ਅਪੋਨ ਡੀ ਬੀ ਈਕੁਅਲ ਏ ਈ ਅਪੋਨ ਈ ਸੀ, ਇਹਨੂੰ ਲਿਖਣਾ ਵਨ, ਨਾਲ ਇਹਦੇ ਲਿਖਣਾ ਕੇ, ਠੀਕ ਹੈ ਜੀ, ਇਹ ਸੇਮ ਰੇਸ਼ੋ ਦਿੱਤਾ ਹੋਇਆ ਸੀ, ਇਹ ਪਹਿਲੇ ਏ ਡੀ ਅਪੋਨ ਬੀ ਡੀ ਏ ਅਪੋਨ ਈ ਸੀ। ਅੱਗੇ ਲਿਖਦੇ ਹਾਂ ਨੌ ਡੀ ਐਫ ਪੈਰਲਲ ਬੀ ਸੀ ਬਾਈ ਕੰਸਟਰਕਸ਼ਨ, ਪੰਜਾਬੀ ਮੀਡੀਅਮ ਬਾਈ ਕੰਸਟਰਕਸ਼ਨ ਰਚਨਾ ਕੀਤੀ, ਸੋ ਏ ਡੀ ਅਪੋਨ ਬੀ ਬੀ ਇਕੁਅਲ ਏ ਐਫ ਅਪੋਨ ਐਫ ਸੀ, ਇਹਨੂੰ ਲਿਖਣਾ ਟੂ, ਇਹ
ਦੇ ਨਾਲ ਲਿਖਣਾ ਬਾਈ ਬੀ ਪੀ ਟੀ ਪੰਜਾਬੀ ਮੀਡੀਅਮ ਵੀ ਸੇਮ ਲਿਖੋ ਬਾਈ ਬੀ ਪੀ ਟੀ ਫਰੋਮ ਵਨ ਐਂਡ ਟੂ ਆਪਾਂ ਵਨ ਦੇ ਵੀ ਲਿਖ ਲੈਣੇ ਅਤੇ ਟੂ ਦੇ ਵੀ ਠੀਕ ਹੈ ਦੋਨੇ ਲਿਖ ਲੈਣੇ ਆ ਏ ਡੀ ਅਪੋਨ ਬੀ ਡੀ ਇਕੁਅਲ ਟੂ ਏ ਈ ਅਪੋਨ ਈ ਸੀ ਇਕੁਅਲ ਏ ਡੀ ਅਪੋਨ ਬੀ ਡੀ ਇਕੁਅਲ ਏ ਐਫ ਬੀ ਦਾ ਪੁਆਇੰਟ ਏ ਐਫ ਅਪੋਨ ਐਫ ਸੀ ਏ ਡੀ ਅਪੋਨ ਬੀ ਡੀ ਹੋ ਗਿਆ ਕੈਂਸਲ ਹੁਣ ਜਿਹੜੇ ਬਾਕੀ ਰਹਿ ਗਏ ਉਹ ਲਿਖ ਲਾਂਗੇ ਨੌ ਏ ਈ ਅਪੋਨ ਈ ਸੀ ਇਕੁਅਲ ਏ ਐਫ ਅਪੋਨ ਐਫ ਸੀ ਇਹ ਕਟਿੰਗ ਹੋ ਗਿਆ ਹੈ ਏ ਅਪੋਨ ਏ ਸੀ ਏ ਅਪੋਨ ਐਫ ਸੀ ਹੁਣ ਆਪਾਂ ਲਿਖਾਂਗੇ ਬੋਥ ਸਾਈਡ ਐਡਿੰਗ ਬਾਈ ਐਡਿੰਗ ਬਾਈ ਵਨ ਵਨ ਐਡ ਕਰਨਾ ਠੀਕ ਹੈ ਦੋਵੇਂ ਪਾਸੇ ਇੱਕ ਜੋੜਾ ਉੱਤੇ ਤਾਂ ਉੱਪਰੋਂ ਤੁਸੀਂ ਲਿਖ ਲਿਆ ਹੋਣਾ ਉਹ ਮੈਂ ਰੇਜ਼ ਕਰ ਦਿੰਦੀ ਹਾਂ ਦੋਵੇਂ ਪਾਸੇ ਇੱਕ ਜੋੜਾ ਉੱਤੇ ਦੋਵੇਂ ਪਾਸੇ ਕੀ ਦੇਣੇ ਬੋਥ ਸਾਈਡ ਏ ਈ ਅਪੋਨ ਈ ਸੀ ਪਲੱਸ ਵਨ ਏ ਐਫ ਅਪੋਨ ਐਫ ਸੀ ਪਲੱਸ ਵਨ ਠੀਕ ਹੈ ਹੁਣ ਆਪਾਂ ਐਲਸੀਅਮ ਕਰ ਲਾਂਗੇ ਤਾਂ ਵਨ ਬਾਈ ਵਨ ਲਾ ਲਾਂਗੇ ਬੋਥ ਸਾਈਡ ਬਾਈ ਟੇਕਿੰਗ ਐਲਸੀਅਮ ਡੀ ਮੈਥਡ ਲਿਖ ਦਿੰਦੀ ਹਾਂ ਈ ਸੀ ਅਤੇ ਵਨ ਦਾ ਐਲਸੀਅਮ ਈ ਸੀ ਐਫ ਸੀ ਅਤੇ ਵਨ ਦਾ ਐਲਸੀਅਮ ਐਫ ਸੀ ਕ੍ਰੋਸ ਮਲਟੀਪਲਾਈ ਕਰਾਂਗੇ ਏ ਈ ਪਲੱਸ ਈ ਸੀ ਐਫ ਸੀ ਪਹਿਲਾਂ ਮਲਟੀਪਲਾਈ ਕਰਾਂ ਏ ਐਫ ਪਲੱਸ ਐਫ ਸੀ ਹੁਣ ਦੇਖੋ ਏ ਈ ਅਤੇ ਈ ਸੀ ਦੇ ਵਿੱਚ ਈ ਕਾਮਨ ਹੈ ਠੀਕ ਹੈ ਤਦ ਮਤਲਬ ਏ ਸੀ ਲਾਈਨ ਸੈਗਮੈਂਟ ਹੋ ਗਿਆ ਏ ਐਫ ਅਤੇ ਐਫ ਸੀ 'ਚ ਵੀ ਐਫ ਕਾਮਨ ਹੈ ਤਦ ਮਤਲਬ ਏ ਸੀ ਹੋ ਗਿਆ ਫਿਰ ਦੇਖ ਲਓ ਇੱਥੋਂ ਨਹੀਂ ਕੋਈ ਸਮਝ ਲੱਗ ਗਿਆ ਇੱਥੋਂ ਦੇਖ ਲਓ ਏ ਈ ਲਾਈਨ ਸੈਗਮੈਂਟ ਦੇ ਵਿੱਚ ਈ ਸੀ ਪਲੱਸ ਕੀਤਾ ਤਾਂ ਕਿਹੜਾ ਸੈਗਮੈਂਟ ਬਣ ਗਿਆ ਏ ਸੀ ਅਪੋਨ ਈ ਸੀ ਸੇਮ ਇਕੁਅਲ ਸੇਮ ਇੱਧਰ ਏ ਐਫ ਦੇ ਵਿੱਚ ਐਫ ਸੀ ਏ ਐਫ ਦੇ ਵਿੱਚ ਐਫ ਸੀ ਲਾਈਨ ਸੈਗਮੈਂਟ ਐਡ ਕੀਤਾ ਏ ਸੀ ਅਪੋਨ ਐਫ ਸੀ ਦੇਖੋ ਮੈਂ ਤੁਹਾਨੂੰ ਸਿੰਪਲ ਜਿਹਾ ਸਮਝਾਉਣੀ ਆ ਕੋਈ ਉਲਝਣ ਵਾਲੀ ਕੋਈ ਗੱਲ ਨਹੀਂ ਹੈਗੀ ਇਹਦੇ ਵਿੱਚ ਠੀਕ ਹੈ ਇਸ ਲਈ ਤੁਹਾਨੂੰ ਇਹ ਚੰਗੀ ਤਰ੍ਹਾਂ ਸਮਝ ਆ ਜਾਣੀ ਚਾਹੀਦੀ ਹੈ ਨੌ ਬਾਈ ਕ੍ਰੋਸ ਮਲਟੀਪਲੀਕੇਸ਼ਨ ਕਰ ਲੈਂਦੇ ਹਾਂ ਠੀਕ ਹੈ ਇਹਨੂੰ ਇੱਧਰ ਮਲਟੀਪਲਾਈ ਕਰਦੇ ਨੇ ਇਹਨੂੰ ਇੱਧਰ ਏ ਸੀ ਮਲਟੀਪਲਾਈ ਐਫ ਸੀ ਏ ਸੀ ਮਲਟੀਪਲਾਈ ਈ ਸੀ ਇੱਥੇ ਲਿਖ ਲਓ ਬਾਈ ਕ੍ਰੋਸ ਮਲਟੀਪਲਾਈ ਤਿਰਛੀ ਗੁਣਾ ਕਰਨ 'ਤੇ ਹੁਣ ਏ ਸੀ ਨੂੰ ਪਹੁੰਚ ਲੈ ਜਾਂਗੇ ਐਫ ਸੀ ਇਕੁਅਲ ਏ ਸੀ ਮਲਟੀਪਲਾਈ ਏ ਸੀ ਪੌਨ ਏ ਸੀ ਏ ਸੀ ਨਾਲ ਏ ਸੀ ਹੋਵੇ ਚਾਹੇ ਤਾਂ ਤੁਸੀਂ ਇੱਥੇ ਵੀ ਏ ਸੀ ਨਾਲ ਏ ਸੀ ਕੈਂਸਲ ਕਰ ਸਕਦੇ ਹੋ ਠੀਕ ਹੈ ਐਫ ਸੀ ਇਕੁਅਲ ਏ ਸੀ ਹੁਣ ਦੇਖੋ ਐਫ ਸੀ ਡਿਸਟੈਂਸ ਈ ਸੀ ਇੱਥੇ ਕੀ ਆਇਆ ਇਕੁਅਲ ਬਟ ਜੇ ਆਪਾਂ ਇੱਥੇ ਡਾਇਗਰਾਮ 'ਚ ਦੇਖੀਏ ਨੋਟ ਇਕੁਅਲ ਤਾਂ ਅੱਗੇ ਲਿਖਦੇ ਹਾਂ ਆਪਾਂ ਇਹਦੇ ਨਾਲ ਲਿਖਦੇ ਹਾਂ ਇਟ ਇਜ਼ ਨਾਟ ਪੋਸੀਬਲ ਇਟ ਇਜ਼ ਨੋਟ ਪੋਸੀਬਲ ਪੰਜਾਬੀ 'ਚ ਇਹ ਵਾਲੀ ਲਾਈਨ ਦੇ ਨਾਲ ਲਿਖਣਾ ਠੀਕ ਹੈ ਇਹ ਸੰਭਵ ਨਹੀਂ ਹੈ ਇਹ ਸੰਭਵ ਨਹੀਂ ਹੈ ਫਿਰ ਜੇ ਸੰਭਵ ਨਹੀਂ ਹੈ ਤਾਂ ਕਿਹਨੂੰ ਅਵਰ ਅਜੈਪਸ਼ਨ ਇਜ਼ ਰੋਂਗ ਅਵਰ ਇਜ਼ ਰੋਂਗ
साड़ी कल्पना गलत सो डीएफ नॉट पैरेलल बीसी बट डीई पैरेलल बीसी हैंस सिंपल थ्योरम है हैंस फूड है तो इंपॉर्टेंट ज़्यादा ही ने बीपीटी अगर कन्वर्स पाइथागोरस अगर कन्वर्स चार थ्योरम मोस्ट इंपॉर्टेंट ने चार चंगी तरह आदि होनी चाहिए ने किसी ना किसी दिन मैं इन्होंने तुहाडे कोल टेस्ट लेना ऑनलाइन ठीक है तो अपन दोनों चंगी तरह करनिया ने तो समझ लग गई तो कमेंट तो लाइक जरूर कर दिया करो ते होर स्कूलों के बच्चों नाल भी जोड़े है तुहाडे नेड़े तेड़े उन्होंने भी शेयर कर देना ठीक है तुहाडा कुछ जाना है शेयर ही करना है ते कमेंट जरूर करो थैंक यू।